गुड मॉर्निंग स्टूडेंट। आज आप जो राइटिंग स्किल डिस्कस करांगे बहुत ही इंपॉर्टेंट टॉपिक है, बेटी बचाओ बेटी पढ़ाओ। ठीक है बेटा, ते इहदे विच हैगा आ कि सरकार दे वल्लों कुछ अजिहे यतन किए गए आ कि सिर्फ बेटे ही नहीं लड़के ही नहीं सगो बेटियां भी उन्नियां ही हकदार हन जिन्ने कि जो हक अधिकार लड़कियां नूं प्राप्त हन। तो इस विषय से राइटिंग स्किल अज आप डिस्कस करांगे। सब तो पहला है प्रमुख नुकते हैडिंग, मेन हैडिंग जिहड़े ने। सब तो पहला है जान पछाण, भूमिका, भारत विच कुड़ियां दी घट रही गिनती, पछाड़ खिचो मानसिकता, समाजिक कारण कुड़ियां दीआं प्राप्तियां, बेटी बचाओ बेटी पढ़ाओ मुहिम, महापुरखां दे विचार, अभियान का मकसद से अखीर से हैगा सारे। ठीक है, इन्हों आप एक बार एक एक करके एक्सप्लेन करांगे। सब तो पहला तो है कि बेटियां घर की शान माण हैं। एक कोटेशन आ कि वाकई दे विच जिहड़ियां धीआं हुंदियां आ उह हमेशा अपने माँ बाप दे नाल जिहड़ा हैगा आ कि हमेशा उन्हां दी कदर कह लो कि उन्हां दी केयर उन्हां दी संभाल करदियां हन। सब तो पहला है जान पछाण। जान पछाण ही बेटा भूमिका आ। भारत दे इतिहास से नज़र मारीे तो इस विच बहुता समा औरतों नूं बनदा माण सतिकार नहीं दिता गया। अगर आप हिस्ट्री देखते हाँ उहदे विच औरतों नूं जिहड़ा उन्हां दा सन्मान आ इज्जत माण आ उह नहीं दिता गया। इसे सोच सदका ही कन्या भ्रूण हत्या वर्गी लाणत सामने आई आ। भ्रूण हत्या की मां दी कुक दे विच ही जिहड़ा एक फीमेल चाइल्ड आ ठीके जिन्हें हजे जन्म लेना हुंदा आ मां दी कुक दे विच ही उसनूं खत्म कर दिता जांदा आ, उहनूं कहा जांदा आ भ्रूण हत्या। ते इह भ्रूण हत्या वर्गी लाणत जिहड़ी आ सामने आई आ, इस अमानवी वर्तारे नूं हर हीले रोकणा अज दी अहम लोड़ आ। ठीक है, बहुत सारे सरकार दे वल्लों इह प्रबंध किते गए आ, खास हदायतां दित्तियां गईआं आ कि भ्रूण हत्या जिहड़ी हैगी आ उह जिहड़े हॉस्पिटल आ कोई भी जिहड़े मैडिकल दे नाल संबंधित आ डाक्टरी दे नाल संबंधित आ उत्थे इह भ्रूण हत्या जिहड़ा हैगा आ उह नहीं होवेगी। सो भारत विच कुड़ियां दी घट रही गिनती, भारत विच कन्या भ्रूण हत्या विच हो रहे वाधे नाल जनसंख्या नाल जुड़े संकट पैदा हो रहे ने। मुंडियां दे मुकाबले कुड़ियां दी गिनती दिन ब दिन घटदी ही जा रही है। भावें समें दीआं सरकारां ने इस पाप नूं खत्म करन लई सख्ताई भी कीती आ, बहुत सारे उन्हां ने कानून बनाए हुए आ, सख्ती कीती हुई आ, पर फिर भी किसी ना किसी कारण इस नूं रोकण विच सफलता नहीं मिली। घटदे लिंग अनुपात कारण समाज विच अणव्याहे नौजवानां दी गिनती वध रही आ। इहदा कारण की हैगा आ कि समाज दे विच नौजवान जिहड़े आ लड़के आ उहनां दी गिनती वध रही आ, ते पंजाब अते हरियाणा विच इह समस्या ज्यादा गंभीर नजर आ रही आ। सिर्फ दो स्टेट आ जिन्हां दे विच जिहड़ी रेशो आ लड़कियां दी घट आ ते लड़कियां दी ज्यादा आ। नैक्सट हैडिंग हैगा आ कि पिछा खिचू मानसिकता। पिछा खिचू की हुंदी आ कि जिहड़ी बैकवर्ड थिंकिंग आ, पिछा खिचू मानसिकता बैकवर्ड जिहड़ी थिंकिंग आ। कन्या भ्रूण हत्या साडी अपनी मानसिक सोच दे नाल भी जुड़ी हुई आ। असीं अज भी कुड़ियां नालों मुंडियां नूं पहल ते विशेष रुतबा दिंदे आ रहे हां। कहण नूं तां भावें कुड़ियां मुंडियां नूं बराबर समझ भी रहे हां, धीआं दी भी लोहड़ी मना रहे हां, पर साडी दिमाग ते पिछा खिचू मानसिकता हजे तक विकसित नहीं हुई। अजिही सोच नूं बदलण लई गंभीर यतनां दी लोड़ आ। जिहड़ियां फॉरन कंट्रीज आ उत्थे बेटा कोई लिंग भेद नहीं किया जाता हैगा, उत्थे लड़के लड़की दे विच कोई फर्क नहीं किया जाता, उत्थे हर एक नूं बराबर दे अधिकार मिलते आ। सो लेकिन साढ़े भारत दे विच ही कुछ अजिहे स्टेट्स हन जिहदे विच कि लड़कियां दे जन्म नूं लैके माँ बाप दे विच जिहड़ी आ फिकर हुंदी नज़र आ जाती आ। ਇਹ ਉਹਨਾਂ ਦੀ ਇੱਕ ਮਾਨਸਿਕਤਾ ਬਣੀ ਹੋਈ ਆ, ਚਾਹੇ ਕਹਿਣੀ ਤੇ ਕਥਨੀ ਵਿੱਚ ਬਹੁਤ ਫਰਕ ਆ। ਠੀਕ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਹੈਗਾ ਆ ਕਾਰਨ ਉਹਨਾਂ ਨੂੰ ਇਸ ਪਿਛਾ ਖਿੱਚੂ ਮਾਨਸਿਕਤਾ ਦੇ ਵੱਲ ਖਿੱਚ ਕੇ ਲੈ ਕੇ ਜਾਂਦਾ ਆ।
अगे हैगा कि समाजिक कारण, कि कारण की हैगा या इस तो इलावा समाज विच कुड़ियां दी असुरक्षा हर वेले बनी रहती है। फिर दाज दा दैंत सब तो वड्डा कारण आ, क्यों जिहड़े मापे सीगे जिहड़ी कन्या भरूण हत्या कर दिंदे सीगे, इक तां सीगा कि लड़कियां दी सुरक्षा जिहड़ी आ हर वेले उहनां नूं फिकर रहिंदी सी, दूजा उन्होंने ये फिक्र हुंदा सी कि इन्हां दे व्याह ते जो दाज दहेज दी रस्म आ ਉਹ ਵੀ ਜਿਹੜਾ ਸੀਗਾ ਸਭ ਤੋਂ ਵੱਡਾ ਕਾਰਨ ਸੀ। ਉਹਨਾਂ ਲਈ ਇਹ ਵੀ ਫਿਕਰ ਹੁੰਦੀ ਸੀ, ਮਾਪੇ ਸੋਚਦੇ ਹਨ ਕਿ ਜੇ ਕੁੜੀ ਨੇ ਵਿਆਹ ਤੋਂ ਬਾਅਦ ਵੀ ਮਰ ਮਰ ਕੇ ਜੀਣਾ ਆ ਜਾਂ ਆਤਮ ਹੱਤਿਆ ਹੀ ਕਰਨੀ ਆ ਤਾਂ ਕਿਉਂ ਨਾ ਪਹਿਲਾਂ ਇਸ ਨੂੰ ਇਸ ਸੰਸਾਰ ਤੋਂ ਆਉਣ ਹੀ ਨਾ ਦਿੱਤਾ ਜਾਵੇ। ਕਿਉਂਕਿ ਆਪਾਂ ਬਹੁਤ ਸਾਰੀਆਂ ਖ਼ਬਰਾਂ ਸੁਣਦੇ ਹਾਂ ਪੜ੍ਹਦੇ ਹਾਂ ਕਿ ਦਾਜ ਦੇ ਜਿਹੜੇ ਦਹੇਜ ਦੇ ਲਾਲਚੀ ਸਹੁਰੇ ਆ ਉਹ ਆਪਣੀਆਂ ਨੂੰਹਾਂ ਨੂੰ ਦਾਜ ਦੀ ਬਲੀ ਚੜਾ ਦਿੰਦੇ ਆ। ਸੋ ਮਾਪਿਆਂ ਦੀ ਇਹ ਸੋਚ ਸੀਗੀ ਕਿ ਜੇਕਰ ਸਾਡੀ ਧੀ ਨੇ ਵਿਆਹਾਂ ਤੋਂ ਬਾਅਦ ਵੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਦਮ ਘੁੱਟ ਕੇ ਜੀਣਾ ਆ ਜਾਂ ਫਿਰ ਉਸਨੇ ਆਤਮ ਹੱਤਿਆ ਕਰ ਲੈਣੀ ਆ ਤਾਂ ਇਹਨੂੰ ਪਹਿਲਾਂ ਹੀ ਸੰਸਾਰ ਤੋਂ ਆਉਣ ਤਾਂ ਕਿਉਂ ਨਾ ਰੋਕ ਦਿੱਤਾ ਜਾਵੇ। ਪਰ ਅਜਿਹੀ ਸੋਚ ਜਿਹੜੀ ਹੈਗੀ ਆ ਮਾਪਿਆਂ ਨੂੰ ਬਦਲਣੀ ਚਾਹੀਦੀ ਆ। ਉਹਨਾਂ ਨੂੰ ਚਾਹੀਦਾ ਆ ਕਿ ਲੜਕਿਆਂ ਦੇ ਵਾਂਗ ਧੀਆਂ ਨੂੰ ਵੀ ਬਰਾਬਰ ਦੇ ਹੱਕ ਦਿੱਤੇ ਜਾਣ, ਉਹਨਾਂ ਨੂੰ ਪੜ੍ਹਨ ਲਿਖਣ ਤੇ ਆਪਣੇ ਪੈਰਾਂ ਤੇ ਨਿਰਭਰ ਹੋਣ ਦਾ ਮੌਕਾ ਦਿੱਤਾ ਜਾਵੇ ਤਾਂ ਜੋ ਅਜਿਹੇ ਜਿਹੜੇ ਲਾਲਚੀ ਦਹੇਜੀ ਜਿਹੜੇ ਹੈਗੇ ਆ ਸਹੁਰੇ ਹਨ ਉਹਨਾਂ ਨੂੰ ਵੀ ਜਿਹੜੀ ਮਾਤ ਪਾਈ ਜਾ ਸਕੇ, ਉਹਨਾਂ ਨੂੰ ਵੀ ਸਬਕ ਸਿਖਾਇਆ ਜਾ ਸਕੇ। ਸੋ ਮਾਪਿਆਂ ਦੀਆਂ ਅਜਿਹੀਆਂ ਅਖੌਤੀ ਮਜਬੂਰੀਆਂ ਹੀ ਉਹਨਾਂ ਨੂੰ ਕਾਤਲ ਬਣਾ ਰਹੀਆਂ ਸਨ। ਨੈਕਸਟ ਹੈ ਕੁੜੀਆਂ ਦੀਆਂ ਪ੍ਰਾਪਤੀਆਂ, ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਧੀਆਂ ਜਿਹੜੀਆਂ ਆ ਉਹਨਾਂ ਨੇ ਕਿਹੜੇ ਕਿਹੜੇ ਖੇਤਰ ਦੇ ਵਿੱਚ ਮਾਣ ਹਾਸਲ ਕੀਤੇ ਆ, ਜਿੱਤ ਪ੍ਰਾਪਤ ਕੀਤੀ ਆ। ਸਮਾਜ ਗਵਾਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਕੁੜੀਆਂ ਨੇ ਮੁੰਡਿਆਂ ਨਾਲੋਂ ਕਿਤੇ ਵੱਧ ਤਰੱਕੀ ਕਰ ਲਈ ਆ। ਹਰੇਕ ਖੇਤਰ ਦੇ ਵਿੱਚ ਵੇਖਿਆ ਜਾਵੇ ਕੋਈ ਅਜਿਹਾ ਖੇਤਰ ਨਹੀਂ ਹੈਗਾ ਜਿੱਥੇ ਔਰਤਾਂ ਦੀ ਪਹੁੰਚ ਨਾ ਹੋਈ ਹੋਵੇ। ਡਾਕਟਰ ਹੋ ਗਏ, ਇੰਜੀਨੀਅਰ ਹੋ ਗਏ, ਅਧਿਆਪਕ ਹੋ ਗਏ, ਪਾਇਲਟ ਹੋ ਗਏ, ਬਿਜ਼ਨਸ ਦੇ ਵਿੱਚ ਹੋ ਗਈਆਂ, ਠੀਕ ਹੈ, ਜਾਂ ਫਿਰ ਸਪੋਰਟ ਦੇ ਵਿੱਚ, ਹਰੇਕ ਥਾਂ ਕੁੜੀਆਂ ਨੇ ਆਪਣੀ ਸਿੱਖਿਆ ਦੇ ਆਧਾਰ ਤੇ, ਆਪਣੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਉਹਨਾਂ ਨੇ ਮੱਲਾਂ ਮਾਰੀਆਂ ਹਨ। ਮੱਲਾਂ ਮਾਰੀਆਂ ਦਾ ਅਰਥ ਹੁੰਦਾ ਆ ਜਿੱਤ ਪ੍ਰਾਪਤ ਕਰਨੀ। ਸੋ ਕੁੜੀਆਂ ਨੇ ਜੀਵਨ ਦੇ ਹਰ ਖੇਤਰ ਵਿੱਚ ਜਿੱਤਾਂ ਤੇ ਪ੍ਰਾਪਤੀਆਂ ਤੇ ਮਾਣ ਮੱਤੇ ਝੰਡੇ ਗੱਡੇ ਹਨ, ਪਰ ਫਿਰ ਵੀ ਸਾਡੀ ਸੋਚ ਬਹੁਤ ਸੌੜੀ ਆ, ਸਾਡੀ ਸੋਚ ਜਿਹੜੀ ਹਜੇ ਵੀ ਨੈਰੋ ਆ, ਤੰਗ ਆ। ਬਹੁਤੇ ਮਾਪੇ ਕੁੜੀਆਂ ਨੂੰ ਦਸਵੀਂ ਬਾਰਵੀਂ ਤੋਂ ਵੱਧ ਪੜ੍ਹਾਉਣਾ ਹੀ ਨਹੀਂ ਚਾਹੁੰਦੇ, ਜਦਕਿ ਇਹ ਆਸ ਰੱਖੀ ਜਾਂਦੀ ਹੈ ਕਿ ਨੌਹਾਂ ਪੜ੍ਹੀਆਂ ਲਿਖੀਆਂ ਹੋਣ। ਠੀਕ ਹੈ, ਮਾਪੇ ਪੜ੍ਹਾਉਣਾ ਨਹੀਂ ਚਾਹੁੰਦੇ ਹੈਗੇ ਆਪਣੀਆਂ ਧੀਆਂ ਨੂੰ, ਤੇ ਘਰ ਦੇ ਵਿੱਚ ਜਿਹੜਾ ਉਹਨਾਂ ਦਾ ਲੜਕਾ ਆ ਉਹਦੇ ਵਾਸਤੇ ਇਹ ਆਸ ਰੱਖੀ ਜਾਂਦੀ ਹੈ ਕਿ ਸਾਡੀ ਨੌਹ ਪੜ੍ਹੀ ਲਿਖੀ ਹੋਵੇ। ਇਹ ਸੋਚ ਤਾਂ ਹੀ ਬਦਲ ਸਕਦੀ ਹੈ ਜੇ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ। ਕਹਿੰਦੇ ਆ ਕਿ ਸਮਾਜ ਨੂੰ ਅਗਰ ਸੁਧਾਰਨਾ ਹੋਵੇ ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਪੈਂਦਾ ਹੈ। ਆਪਣੀ ਸੋਚ ਨੂੰ ਹੀ ਜੰਗਾਲ ਲਾਈ ਬੈਠੇ ਹਾਂ ਤੇ ਭਰੂਣ ਹੱਤਿਆ ਵਰਗੇ ਜਿਹੜੇ ਵਜਰ ਪਾਪ ਵਿੱਚ ਸ਼ਾਮਿਲ ਹੋ ਜਾਂਦੇ ਹਾਂ। ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ, 22 ਜਨਵਰੀ 2015 ਨੂੰ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਹਰਿਆਣਾ ਦੇ ਪਾਣੀਪਤ ਤੋਂ ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਦੀ ਸ਼ੁਰੂਆਤ ਕੀਤੀ। ਇਸ ਦੇ ਅੰਤਰਗਤ ਕੁੜੀਆਂ ਲਈ ਪੜ੍ਹਾਈ ਸੰਬੰਧੀ ਕਈ ਯੋਜਨਾਵਾਂ ਵੀ ਸ਼ੁਰੂ ਕੀਤੀਆਂ ਗਈਆਂ ਹਨ। ਉਹਨਾਂ ਨੂੰ ਪੜ੍ਹਾਈ ਦੇ ਵਾਸਤੇ ਵਜ਼ੀਫੇ ਜਿਹੜੇ ਹੈਗੇ ਆ ਸਕੋਲਰਸ਼ਿਪ ਆ ਉਹ ਲਗਾਈ ਗਈ ਆ ਤਾਂ ਕਿ ਮਾਂ ਬਾਪ ਨੂੰ ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਬੋਝ ਨਾ ਲੱਗੇ। ਮਹਾਂਪੁਰਖਾਂ ਦੇ ਵਿਚਾਰ, ਆਖਿਰ ਇਸ ਅਭਿਆਨ ਦੀ ਲੋੜ ਕਿਉਂ ਪਈ? ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜੀ ਮੁਹਿੰਮ ਆ ਇਹਦੀ ਲੋੜ ਕਿਉਂ ਪਈ? ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਸੋ ਕਿਉ ਮਨ ਦਾ ਆਖੀਏ ਜਿਤ ਜੰਮੇ ਰਾਜਾ। ਠੀਕ ਹੈ ਕਿ ਇਹ ਜਿਹੜੀ ਔਰਤ ਆ ਇਸਨੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਆ ਤੇ ਅਜਿਹੀ ਔਰਤ ਨੂੰ ਮੰਦਾ ਕਿਉਂ ਆਖਿਆ ਜਾਵੇ? ਪਰ ਕਿਸੇ ਨੇ ਇਸ ਤੇ ਅਮਲ ਨਹੀਂ ਕੀਤਾ। ਕਿਸੇ ਮਹਾਂਪੁਰਖ ਨੇ ਕਿਹਾ ਕਿ ਜਿੱਥੇ ਔਰਤਾਂ ਦਾ ਸਨਮਾਨ ਹੁੰਦਾ ਆ ਉੱਥੇ ਦੇਵਤਿਆਂ ਦਾ ਵਾਸ ਹੁੰਦਾ ਆ, ਪਰ ਭਾਰਤ ਵਿੱਚ ਇਸਤਰੀ ਵਿਰੋਧੀ ਨਜ਼ਰੀਆ ਹਰ ਪਾਸੇ ਇੱਕੋ ਜਿਹਾ ਹੀ ਆ। ਸਿਰਫ ਭਾਰਤ ਦੇ ਵਿੱਚ ਹੀ ਇਸਤਰੀ ਨੂੰ ਜਿਹੜਾ ਹੈਗਾ ਆ ਏਦਾਂ ਦੇ ਨਜ਼ਰੀਏ ਦਾ ਜਿਹੜਾ ਹੈਗਾ ਆ ਵਿਰੋਧ ਕਰਨਾ ਪੈ ਰਿਹਾ ਆ। ਅਭਿਆਨ ਦਾ ਮਕਸਦ ਕੀ ਆ? ਜਿਹੜਾ ਇਹ ਅਭਿਆਨ ਚਲਾਇਆ ਆ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਆ ਇਹਦਾ ਮਕਸਦ ਕੀ ਆ? ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਦਾ ਮੂਲ ਮਕਸਦ ਕੀ ਹੈਗਾ? ਕਿ ਬੇਟੀਆਂ ਨੂੰ ਬਚਾਉਣਾ ਤੇ ਪੜ੍ਹਾਉਣਾ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਜਿਸ ਨਾਲ ਇਸ ਕੁਰੀਤੀ ਨੂੰ ਜੜੋਂ ਵੱਢਿਆ ਜਾ ਸਕਦਾ ਹੈ। ਇਹ ਪ੍ਰੋਗਰਾਮ ਮਹਿਲਾ ਤੇ ਬਾਲ ਵਿਕਾਸ ਮੰਤਰਾਲੇ, ਸਿਹਤ ਤੇ ਪਰਿਵਾਰ ਕਲਿਆਣ ਮੰਤਰਾਲੇ, ਮਨੁੱਖੀ ਸੰਸਾਧਨ ਵਿਕਾਸ ਮੰਤਰਾਲੇ ਦੇ ਸਾਂਝੇ ਉੱਦਮਾਂ ਦੇ ਨਾਲ ਨੇਪਰੇ ਚੜਿਆ ਆ, ਪਰ ਹਜੇ ਕਿਤੇ
ਨਾ ਕਿਤੇ ਕੋਈ ਕਮੀ ਜਿਹੜੀ ਹੈਗੀ ਆ ਰਹਿ ਗਈ ਆ ਕਿ ਲੜਕੀਆਂ ਦੀ ਅਸੁਰੱਖਿਆ ਜਿਹੜੀ ਆ ਉਹਦੇ ਨਾਲ ਹਜੇ ਨਾ ਕਿਤੇ ਖਿਲਵਾੜ ਹੋ ਰਿਹਾ ਆ। ਸੋ ਬੇਟੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਸਿੱਟਾ ਅਖੀਰ ਤੇ ਹੈਗਾ ਸਾਰੇ, ਜੇਕਰ ਧੀਆਂ ਪ੍ਰਤੀ ਆਪਣੀ ਸੋਚ ਨਾ ਬਦਲੀ ਤੇ ਸਮਾਜ ਵਿੱਚ ਉਸਦੀ ਸੁਰੱਖਿਆ ਖਤਰੇ ਵਿੱਚ ਹੀ ਰਹੀ ਤਾਂ ਆਉਣ ਵਾਲੇ ਸਮੇਂ ਵਿੱਚ ਗੰਭੀਰ ਸੰਕਟ ਪੈਦਾ ਹੋਣ ਦੀ ਸੰਭਾਵਨਾ ਹੈ। ਸੋ ਪ੍ਰਤੱਖ ਨਜ਼ਰ ਆ ਰਹੀ ਆ, ਇਸ ਲਈ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਵਿੱਚ ਤਬਦੀਲੀ ਕਰਨ ਦੀ ਲੋੜ ਆ ਤੇ ਧੀਆਂ ਨੂੰ ਵੀ ਵੱਧ ਤੋਂ ਵੱਧ ਮੌਕੇ ਜਿਹੜੇ ਹੈਗੇ ਆ ਦੇਣੇ ਚਾਹੀਦੇ ਹਨ ਅਗਾਂਹ ਵਧਣ ਦੇ। ਸਾਡੀ ਸੋਚ ਜਿਹੜੀ ਹੈਗੀ ਆ ਉਹ ਅਗਾਂਹ ਵਧੂ ਹੋਣੀ ਚਾਹੀਦੀ ਆ। ਇੱਕ ਔਰਤ ਜਿਹੜੀ ਇੱਕ ਮਾਂ ਆ, ਸਭ ਤੋਂ ਪਹਿਲਾਂ ਤਾਂ ਉਹਦੀ ਸੋਚ ਜਿਹੜੀ ਆ ਪੋਜ਼ਿਟਿਵ ਹੋਣੀ ਚਾਹੀਦੀ ਆ। ਠੀਕ ਹੈ, ਉਸਨੂੰ ਚਾਹੀਦਾ ਆ ਕਿ ਮੈਂ ਆਪਣੀ ਬੇਟੀ ਨੂੰ ਪੜ੍ਹਾ ਲਿਖਾ ਕੇ ਉਸਨੂੰ ਉਹਦੇ ਪੈਰਾਂ ਤੇ ਖੜੇ ਹੋਣ ਤੇ ਜਿਹੜਾ ਉਹਨੂੰ ਆਪਣੇ ਆਪ ਤੇ ਡਿਪੈਂਡੈਂਟ ਜਿਹੜਾ ਹੈਗਾ ਆ ਬਣਾਉਣਾ ਆ। ਸੋ ਇਸੇ ਕਾਰਨ ਜਿਹੜੀ ਇਹ ਮੁਹਿੰਮ ਆ ਇਹ ਵੀ ਨੇਪਰੇ ਚੜੇਗੀ। ਠੀਕ ਹੈ ਬੇਟਾ, ਇਹ ਸੀਗਾ ਰਾਈਟਿੰਗ ਸਕਿੱਲ, ਬੇਟੀ ਬਚਾਓ ਬੇਟੀ ਪੜ੍ਹਾਓ। ਥੈਂਕ ਯੂ।